हाँ जी, अस्सलाम वालेकुम जी। प्यार प्यारा सत श्री अकाल सारी संगतां नूं। अज मैं पहुंचया वहां गुरुद्वारा श्री रोड़ी साहिब, और अज बड़ा प्यारा दिन है। ठीक है जी, मंडे है, लेकिन मैं कहांगा कि बहुत खूबसूरत व्यू। बारिश तो बाद जड़ा है, नज़ारा बारिश हो गई है। बाबा गुरु नानक साहिब जदों इत्थे आए है, और दस्या जाता जी बाबर दे दौर तो पहले, और जो बाबर इत्थे मुगल किंग बने हैं, तो उस वेले बाबा जी इत्थे तशरीफ लेके आए सन। सत श्री अकाल केसर वीर जी। गुरुद्वारा श्री रौड़ी साहिब, गुरुद्वारा श्री पहली पातशाही, नाल नाल प्लीज शेयर कर दे चलो। आ गुरुद्वारा साहिब का मंजर है जी। वेल मेंटेन और वर्ल्ड्स मोर डिफरेंट गुरुद्वारा, दुनिया का डिफरेंट तरीन गुरुद्वारा है जी। बहुत नज़ारा है, अंदर ही खेत भी ने, जिड़ियाँ गाइया मझा रखिया जाए उन्होंने वास्ते पट्ठे दत्थे का भी बंदोबस्त इतें ही है। अमरूदा के बाग है, फिर अगे माल्टे भी लगे हुए है। आ सोहने सोहने फुल जड़े है, ये भी लाए गए इतने। बहुत खूबसूरती नाल गुरद्वारा साहिब नूं जिहड़ा रखा गया है। सत श्री अकाल जी। गुरुद्वारा श्री रोड़ी साहिब, प्लीज़ दिस वीडियो इज़ बिलोंग टू शाहिद शबीर एंड सेव गुरुद्वारा एंड टेम्पल्स ऑफ पाकिस्तान, खालसा राज फुटस्टेप्स इन पाकिस्तान। सो प्लीज़ डोंट बी डाउनलोड टू शेयर, प्लीज़ डायरेक्टली तुसी शेयर कर सकते हो। लो जी, हाँ जी, तुसी हुण दर्शन ए दर्शनी ड्यूटी देख रहे हो, तो मैं तुहानू अपने जिहड़े वीर आए हुए है मलेशिया तो, जगजीत सिंह वीर जी और नाल ही ज्ञानी जिहड़े भाई जी राजू जी ने, उन्होंने नाल मैं तुहाडा तारफ करवाउणा। हाँ जी वीर जी, सत श्री अकाल। सत श्री अकाल जी। ते किदां लगा तुसी आए, अज यात्रा ते आए हो अपने, ते किदां दा तुहानू फील हो रहा आके इत्थे? ਇਹ ਗੁਰਦੁਆਰਾ ਸਭ ਤੋਂ ਪਹਿਲਾਂ ਮੈਂ 5 ਸਾਲ ਪਹਿਲਾਂ ਇੰਟਰਨੈਟ 'ਤੇ ਦੇਖਿਆ ਸੀਗਾ ਅਤੇ ਅੱਜ ਸਾਡੇ ਗੁਰਦੁਆਰੇ ਦੇ ਵੱਡੇ ਭਾਗ ਸਾਹਿਬ ਕਿ ਇੱਥੇ ਸਾਡੇ ਦਰਸ਼ਨ ਹੋ ਗਏ ਅਤੇ ਬਹੁਤ ਹੀ ਸੋਹਣਾ ਗੁਰਦੁਆਰਾ। ਸਾਡੇ ਵੀਰ ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਲੇਸ਼ੀਆ ਤੋਂ ਆਈ ਹੋਈ ਸੰਗਤਾਂ ਨੂੰ ਵੈਲਕਮ ਕਹਿੰਦੇ ਹਾਂ ਇੱਥੇ, ਅਤੇ ਸਾਨੂੰ ਬਹੁਤ ਅੱਛਾ ਲੱਗਦਾ ਜਦੋਂ ਬਾਹਰੋਂ ਸੰਗਤਾਂ ਇੰਡੀਆ ਤੋਂ ਬਾਹਰੋਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਉਹ ਪਾਕਿਸਤਾਨ ਵਿੱਚ ਗੁਰੂ ਰਾਮਾ ਦੀਆਂ ਦਰਸ਼ਨ ਕਰਦੇ ਨੇ, ਅਤੇ ਸਾਡੀ ਇਹ ਅਰਦਾਸ ਹੁੰਦੀ ਹੈ ਕਿ ਅਸੀਂ ਸੰਗਤਾਂ ਵੱਧ ਤੋਂ ਵੱਧ ਪਾਕਿਸਤਾਨ ਜਾ ਕੇ ਆਪਣੇ ਗੁਰੂ ਘਰਾਂ ਦੇ ਦਰਸ਼ਨ ਕਰਨ ਅਤੇ ਜਾ ਕੇ ਆਪਣੇ ਬੱਚਿਆਂ ਨੂੰ ਵੀ ਦੱਸਣ, ਤਾਂ ਕਿ ਉਹਨਾਂ ਨੂੰ ਜਿਹੜਾ ਗੁਰੂਆਂ ਬਾਰੇ ਪਤਾ ਲੱਗ ਸਕੇ। हाँ जी, हुण मैं तुहानूं थोड़ा जिन्ना गुरद्वारा साहिब बारे दसदा चलां कि इहनूं वर्ल्ड मोस्ट डिफरेंट गुरद्वारा मैं इहनूं क्यों कहना वा। जदों 5 साल पहले मैं सिख हिस्ट्री ते काम करना शुरू कीता सी, ते मैं तकरीबन हर गुरद्वारे दी तस्वीर मेरे कोल सी, और 3D डायमेंशन दे विच मैनूं कोई गुरद्वारा ऐसा नहीं सी कि जिहदे अंदर फीचर्स तुहानूं 3D डायमेंशन ते मिलन। और प्री पार्टीशन 3D दी टैक्नोलॉजी जिहड़ी है 2004 तों बाद आई है, मीन के हले 10 साल 3D टैक्नोलॉजी नूं वर्ल्ड विच इंट्रोड्यूस नहीं होया होए, लेकिन आर्कीटेक्चर दे अंदर ए चीज़ इस तरीके नाल कीती गई सी। बाबा खेम सिंह बेदी जी दी हवेली दिखाई, जिथे कि तकरीबन 180 साल पहले, उस वेले भी वॉल फ्रेस्को जिहड़ा बनाया गया सी, वह तुसी देखो कि वह किन्ना रिच ਸੀਗਾ। ਤੇ ਇਹ ਤੁਸੀਂ ਦੇਖੋ ਇਹ ਦਰਸ਼ਨੀ ਡਿਊਟੀ ਦੇ ਉੱਤੇ, ਗਿਆਨੀ ਜੀ ਪਲੀਜ਼ ਸਾਡੀ ਨਾਲ ਨਾਲ ਤੁਸੀਂ ਮਦਦ ਕਰਦੇ ਚਲੋ, ਜੋ ਵਰਡਸ ਲਿਖੇ ਹੋਏ ਨੇ ਜ਼ਰਾ ਉਹ ਪਲੀਜ਼ ਸੰਗਤਾਂ ਨੂੰ ਪੜ੍ਹ ਕੇ ਸੁਣਾਉਂਦੇ ਜਾਓ, ਜਿਹੜੇ ਸਾਡੇ ਪਾਕਿਸਤਾਨੀ ਵੀਰ ਨੇ ਸ਼ਾਇਦ ਉਹਨਾਂ ਨਹੀਂ ਸਮਝ ਆ ਰਹੀ ਹੋਵੇ। ਇਹ ਲਿਖਿਆ ਗੁਰਦੁਆਰੇ ਦੀ ਬਿਲਡਿੰਗ ਤੇ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ, ਯਾਨੀ ਕਿ ਤਬਦੀ ਰੇਤ ਤੇ ਬੈਠ ਕੇ, ਗਰਮ ਰੇਤ ਤੇ ਬੈਠ ਕੇ ਅੱਕ ਦਾ ਭੋਜਨ ਕਰਕੇ, ਅੱਕ ਜਿਹੜਾ ਇੱਕ ਜ਼ਹਿਰੀਲਾ ਪੌਦਾ ਹੁੰਦਾ ਸੀ, ਫਲ ਹੁੰਦਾ ਸੀ, ਅੱਕ ਦਾ ਭੋਜਨ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਰੇਤ ਅਤੇ ਰੋੜਿਆਂ ਦੀ ਕਰੀ ਵਿਛਾ ਕੇ ਇਸ ਸਥਾਨ ਤੇ ਬੈਠ ਕੇ ਤਪੱਸਿਆ ਵਿੱਚ ਜੁੜੇ ਰਹੇ। ਇਹ ਜਿੰਨੀ ਵੀ ਸਾਰੀ ਧਰਤੀ ਸੀ ਇਹ ਰੋੜਾਂ ਵਾਲੀ ਸੀ, ਅੱਛਾ ਇਸ ਲਈ ਜੀ, ਇਸ ਪਾਵਨ ਪਵਿੱਤਰ ਸਥਾਨ ਦਾ ਨਾਂ ਗੁਰਦੁਆਰਾ ਰੋੜੀ ਸਾਹਿਬ ਪਿਆ। ਠੀਕ ਹੋ ਗਿਆ ਜੀ। ਵੀਰ ਜੀ ਬਹੁਤ ਸ਼ੁਕਰੀਆ ਜੀ, ਤੁਸੀਂ ਜ਼ਰਾ ਮੈਨੂੰ, ਹਾਂਜੀ ਮੈਂ, ਹਾਂਜੀ ਮੈਂ ਥੋੜ੍ਹਾ ਜਿਹਾ ਦਰਸ਼ਨ ਕਰਾ ਦਾਂ ਸੰਗਤਾਂ ਨੂੰ। ਤਾਂ ਇਹ ਤੁਸੀਂ ਇਹ ਸੇਵਾ ਕਰਵਾਈਆਂ ਜਿਹੜੀਆਂ ਨੇ ਜੀ ਪ੍ਰੀ ਪਾਰਟੀਸ਼ਨ ਓਰੀਜਨਲ ਲੜੀਆਂ ਨੇ, ਕਾਫੀ ਜ਼ਿਆਦਾ ਨੇ, ਇਸ ਵਾਸਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਗੁਰਦੁਆਰਾ ਸਾਹਿਬ ਦੇ ਬਾਰੇ ਪਹਿਲੇ ਥੋੜ੍ਹਾ ਜਿਹਾ ਅੰਦਰੋਂ ਦਿਖਾ ਦੇਵਾਂ, ਅਤੇ ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ।
ਲਓ ਜੀ ਤੁਸੀਂ ਚੱਲ ਕੇ ਸਿਰ ਟੱਕੋ, ਆਪਣਾ ਸਿਰ ਟੱਕੋ, ਉੱਥੋਂ ਨਾ ਰੁਮਾਲਾ ਰੱਖੋ ਸਿਰ 'ਤੇ, ਅਤੇ ਫਿਰ ਮੈਂ ਵੀ ਹਾਂਜੀ ਰੱਖ ਲਓ ਇੱਕ ਮੇਰੇ ਲਈ ਵੀ। ਮੇਰੀ ਟੋਪੀ ਰਹਿ ਗਈ ਉੱਥੇ। ਆਹ ਦੇਖੋ ਜੀ, ਆਹ ਸੇਵਾ ਕਰਵਾਈਆਂ ਅੱਜ ਵੀ ਭੈਣਾਂ ਭਰਾਵਾਂ ਦੇ ਨਾਮ ਜਿਹੜੇ ਹੈ ਉਹ ਸਾਰੇ ਲਿਖੇ ਹੋਏ ਹੈ, ਠੀਕ ਹੈ ਜੀ। ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹ ਜੀ, ਗੁਰਦੁਆਰਾ ਸ੍ਰੀ ਰੋੜੀ ਸਾਹਿਬ, ਏਮਨਾਬਾਦ, ਪੰਜਾਬ, ਪਾਕਿਸਤਾਨ। ਆ ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਨਾਮ ਸੇਵਾ ਕਰਵਾਈ, ਬਹੁਤ ਜ਼ਿਆਦਾ ਸਾਰੇ ਲੋਕ ਕਹਿੰਦੇ ਇਹ ਸਾਡੇ ਪੁਰਖਾਂ ਨੇ ਸੇਵਾ ਕਰਵਾਈ ਹੈ, ਅੱਜ ਉਹ ਦਰਸ਼ਨ ਕਰ ਲੈਣ ਇਹ ਸੇਵਾ ਕਰਵਾਈਆਂ ਦੀ। ਬਹੁਤ ਹੀ ਵਧੀਆ ਆਰਕੀਟੈਕਚਰ ਹੈ ਜੀ, ਵਰਲਡ ਮੋਸਟ ਡਿਫਰੈਂਟ ਗੁਰਦੁਆਰਾ ਆਰਕੀਟੈਕਚਰ ਇਨ ਦਾ ਪਾਕਿਸਤਾਨ। ਸਿੱਖੀ ਦਾ ਆਗਾਜ਼ ਹੀ ਜਿੱਥੋਂ ਹੋਇਆ ਤਾਂ ਲਾਜ਼ਮੀ ਗੱਲ ਹੈ ਜੀ ਉੱਥੇ ਤਾਂ ਜਗ੍ਹਾ ਜਿਹੜੀਆਂ ਨੇ, ਦਰਸ਼ਨ ਕਰੋ ਜੀ ਸੰਗਤਾਂ ਨਿਸ਼ਾਨ ਸਾਹਿਬ ਦੀਆਂ। ਔਰ ਪ੍ਰਕਾਸ਼ ਸਥਾਨ ਹਾਂ ਜੀ, ਆਹ ਤੁਸੀਂ ਦੇਖ ਲਓ ਸਰੋਵਰ ਸਾਹਿਬ, ਸਰੋਵਰ ਸਾਹਿਬ ਸਿਰਫ ਉਦੋਂ ਹੀ ਭਰਿਆ ਜਾਂਦਾ ਹੈ। ਮੋਬਾਈਲ ਵਿੱਚ ਜਿਹੜਾ ਸਰੋਵਰ ਸਾਹਿਬ ਹੈ ਇਹ ਸਿਰਫ ਉਸ ਵੇਲੇ ਹੀ ਭਰਿਆ ਜਾਂਦਾ ਜਦੋਂ ਸੰਗਤਾਂ ਆਉਂਦੀਆਂ ਨੇ, ਵਰਨਾ ਇਹ ਸਰੋਵਰ ਸਾਹਿਬ ਜਿਹੜਾ ਉਹ ਬਿਲਕੁਲ ਖਾਲੀ ਹੀ ਰਹਿੰਦਾ ਹੈ। ਥੱਲੋਂ ਹੱਥ ਚੱਕ ਲਿਆ ਕਰ ਯਾਰ, ਉਹਦੀ ਬਾਹਰ ਨਹੀਂ ਜਾਂਦੀ। ਇਹ ਹੈ ਪੂਰਾ ਨਜ਼ਾਰਾ ਜੀ ਗੁਰਦੁਆਰਾ ਸਾਹਿਬ ਦਾ। ਮੈਂ ਕਹਾਂਗਾ ਆਓ ਜੀ, ਤੁਹਾਨੂੰ ਚੱਲਦੇ ਹਾਂ, ਲੈ ਚੱਲਦੇ ਹਾਂ ਅੰਦਰ ਦੀਵਾਨ ਸਥਾਨ ਦੇ ਅੰਦਰ। ਬੜੀ ਬੜੀ ਅੱਜ ਭਾਗਾਂ ਲਏ ਹਾਂ ਜੀ, ਬਾਰਿਸ਼ ਸ਼ੁਰੂ ਹੋ ਗਈ ਹੈ। ਜ਼ਮੀਨ ਦੀ ਖੁਦਾਈ ਕਰਦੇ ਸਨ, ਵਿੱਚੋਂ ਰੋੜ ਨਿਕਲਦੇ ਸਨ, ਇੱਥੇ ਫਸਲ ਨਹੀਂ ਉੱਗਦੀ ਸੀ ਕੋਈ ਵੀ। ਜਦੋਂ ਗੁਰੂ ਨਾਨਕ ਦੇਵ ਜੀ ਥੋੜਾ ਜਿਹਾ ਉੱਚਾ ਜਰਾ ਸੰਗਤਾਂ ਸੁਣ ਰਹੀਆਂ ਨੇ ਸਾਰੀਆਂ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਦੋਂ ਇਸ ਅਸਥਾਨ ਤੇ ਆਏ, ਉਹਨਾਂ ਨੇ ਜਦੋਂ ਉਹਨਾਂ ਦੇ ਚਰਨ ਇੱਥੇ ਪਏ ਤੇ ਇੱਥੇ ਰੋੜਿਆਂ ਦੇ ਵਿੱਚ ਵੀ ਫਸਲਾਂ ਉੱਗਣ ਲੱਗ ਗਈਆਂ। ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਫਸਲਾਂ ਹਰੀ ਹਰਿਆਲੀ ਹੈ ਸਾਰੀ। ਤੋ ਇੱਥੇ ਉਹਨਾਂ ਨੇ ਰੋੜਾਂ ਦੀ ਵਿਛਾਈ ਕਰਕੇ ਇੱਥੇ ਬੈਠ ਕੇ ਉਹ ਤਪੱਸਿਆ ਵਿੱਚ ਜੁੜੇ ਰਹੇ। ਇਹ ਜਿੰਨੀ ਵੀ ਸਾਰੀ ਧਰਤੀ ਸੀ ਰੋੜਾਂ ਵਾਲੀ ਸੀ, ਇਸ ਲਈ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਰੋੜੀ ਸਾਹਿਬ ਪਿਆ। ਨਾਲ ਹੀ ਇਹ ਸਾਹਮਣੇ ਪਿੱਛੇ ਜਿਹੜਾ ਸੱਚਖੰਡ ਸਥਾਨ ਹੈ, ਉਹ ਭਾਈ ਮਰਦਾਨੇ ਦੀ ਬੈਠਕ ਸੀ ਉਹ ਵਾਲੀ, ਲੇਕਿਨ ਹੁਣ ਅੱਜ ਉਹਨੂੰ ਸੱਚਖੰਡ ਸਥਾਨ ਬਣਾ ਦਿੱਤਾ ਗਿਆ। ਸੋ ਇਸ ਗੁਰ ਇਸ ਇਮਨਾਬਾਦ ਦੀ ਧਰਤੀ 'ਤੇ ਤਿੰਨ ਪਵਿੱਤਰ ਸਥਾਨ ਨੇ। ਗੁਰਦੁਆਰਾ ਰੋੜੀ ਸਾਹਿਬ ਜਿੱਥੇ ਆਪ ਜੀ ਦਰਸ਼ਨ ਕਰ ਰਹੇ ਹੋ, ਇੱਕ ਭਾਈ ਲਾਲੋ ਦਾ ਗੁਰਦੁਆਰਾ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਮਲਕ ਭਾਗੋ ਦੇ ਪੂੜਿਆਂ 'ਚੋਂ ਲਹੂ ਅਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਦੁੱਧ ਕੱਢਿਆ ਸੀ। ਔਰ ਇੱਕ ਬਾਬਰ ਦਾ ਜੇਲ੍ਹ ਖਾਨਾ ਗੁਰਦੁਆਰਾ ਚੱਕੀ ਸਾਹਿਬ, ਜਿਹੜਾ ਕਿ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਬਾਬਰ ਬਾਦਸ਼ਾਹ ਨੇ ਕੈਦ ਕੀਤਾ ਸੀ ਅਹਿਮਦਾਬਾਦ ਪਿੰਡ ਵਿੱਚ, ਅਤੇ ਉੱਥੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਾਬਰ ਬਾਣੀ ਉਚਾਰੀ ਸੀ, ਜਿਨ੍ਹਾਂ 'ਚ ਇੱਕ ਸ਼ਬਦ ਹੈ ਵੀ ਹੈ ਜੈਸੀ ਮੈਂ ਆਵੈ ਖਸਮ ਕੀ ਬਾਣੀ,
सड़ा करी ज्ञान मिला लो, पाप की जंझ ले काबलो ताया, जोरी मंगे दान मिला लो। जदों गुरु नानक देव जी महाराज जी ने जेल खाने के विच शब्द उचारिया, जेल खाने दियां सारियां चक्कियां आपो आप चलन लग गईं। जब बाबर ने नज़ारा वेख्या तो गुरु नानक देव जी महाराज जी के कदम देख के माफ़ी मंगी और जिन्हें भी सारे कैदी सन उन्होंने आज़ाद कर दिता। यह तीन पवित्र स्थान ने गुरुद्वारा रोहड़ी साहब विखे, इतने गुरु ग्रंथ साहब का प्रकाश होंगे अमृत वेल, तो सुखमनी साहब का पाठ होंगे शाम को, रहरास साहब का पाठ होंगे इस स्थान पर। और जोड़े दो गुरुद्वारे ने छोटे छोटे ने, उत्थे गुरु ग्रंथ साहब का प्रकाश नहीं है, सिर्फ थड़ा साहब बने हुए हैं। संगतां दर्शन वास्ते जांदियां ने, लेकिन एक दो दिन हो गए ने वो गलियां बाहर बन रहियां ने, जी जी तो बिल्कुल उन्हां दे रस्ते जड़े ने ना वो बंद ने। वैसे छोटे छोटे ने, मतलब पांच पांच मरले लेकिन दे, इत्थे सामने अहमदाबाद पिंड दे वो वो खुदाई हुई है, मैं रास्ता देख रहा ना रस्ते सारा। बंद ने सारे। कल भी संगत आई सी, फिर उधर जाया नहीं गया। वीर जी जिहड़ी सबू संगत नूं तुसीं की पैगाम दिंदे हो पाकिस्तान वालों? मैं सारिया बाहर दिया संगतां नूं, भावें वो इंडिया च रहिंदे ने भावें बाहर दे मुल्कां च रहिंदे ने, असीं उन्हां नूं यही कहवांगे कि वो पाकिस्तान दे विच आण अते अपने गुरु धाम दे दर्शन करन, गुरु घरां दे दर्शन करन अते अपने बच्चों नूं भी नाल लै के आण, तां कि उन्हां नूं सिक्खी दे बारे पता लग सके कि साडा सिख कौम दे च की मतलब साडे विचार ने, और पाकिस्तान च अपने उन्हां नूं पता लगे कि साडे गुरुआं दे घर ने, वो आके खुले दर्शन दीदारे करन अते गुरु घर दीयां खुशियां प्राप्त करन। कुछ लोगों नू ऑब्जरवेशन है कि भी पाकिस्तान च एवे मसला, क्या सिखा वास्ते कोई मसला है? जिहड़े कि सिख धर्म नाल लोग जुड़े हुए ने उन्हां नू बाहरों जदों आउंदे ने ते उन्हां नू तां बहुत ज़्यादा मान और बहुत ज़्यादा वो मिलता है ते हर तरफ दी सिक्योरिटी भी प्रोवाइड की जाती है। तुसीं थोड़ा उहदे मतलब भी थोड़ा दस दिओ जरा। पाकिस्तान जदों जड़े पाकिस्तान सिख रह रहे हैं उन्होंने तो किसी किस्म की कोई परेशानी नहीं हैगी। इतों के जड़े मुस्लिम भरा ने वो बहुत प्यार और मुहब्बत न वो सिखा न रेंदे ने, और उन्होंने खुशी गमी च भी इतने उन्होंने साथ देते हैं, किसी किस्म की कोई परेशानी नहीं होंगी। लेकिन जोड़ी साढ़े बाहर तो संगत आदि ने, खासकर इंडिया तो बाहर तो जड़िया फॉरनर संगत आती है, तो उन्होंने बहुत वो तो प्यार दिता जाता है, इतना कि साढ़े महकमे के अफीसर भी उन्होंने नाल उन्होंने वाघा बार्डर तो एयरपोर्ट तो रिसीव करके फुलां पत्तियां नाल उन्होंने स्वागत किया जाता है, और पाकिस्तान के विच उन्होंने किसी किस्म की परेशानी ना होवे तो वो सिक्योरिटी दी जाती है। सिक्योरिटी सिर्फ सेफ्टी वास्ते दी जाती है, और इदा का कोई मसला नहीं है पाकिस्तान के विच, जिदा कि आप जी ने यह जड़िया न्यूज़ के झूठिया खबर देते हैं, इदा का कोई पाकिस्तान में कोई इदा का मसला नहीं है। इसलिए आप सारी सिख कौम नूं असीं यह पैगाम देने कि पाकिस्तान दे विच आण, खुले दर्शन दीदारे करन, इत्थे किसी किस्म की कोई परेशानी नहीं हैगी, और अपने बच्चों नूं भी नाल लेके आण। वाहिगुरू जी का खालसा, वाहिगुरू जी की फतेह। बहुत शुक्रिया ज्ञानी जी, मैनूं बड़ा अच्छा लगा कि अज तुहाडे नाल बड़ी तफसीलन गल हुई और असी गुरद्वारा साहिब दी हिस्ट्री बारे भी जिहड़ियां गल्लां साडे तो भुल चुक हो जांदियां ने असी उहदी पेशगी माफ़ी भी चाहते हैं, क्योंकि इंसान है भुलनहार है, छोटियां छोटियां गलतियां करता रहिंदा है ते कई बार असी ये पावन स्थान के बारे च मुकम्मल इनफॉर्मेशन नहीं दे पाते। तो अज तुसी बहुत अच्छा किया कि संगतां नूं तुसी पूरी गलबात जिहड़ी है इस स्थान के बारे, पहली उदासी के बारे, मैं भी इस सिख रिसर्चर हाँ तुहानूं पता है, लेकिन मैनूं पहली उदासी बारे नहीं सी पता कि पहली उदासी तो विच ही बाबा गुरु नानक साहब इस जगह के उत्ते आए सन। बहुत शुक्रिया जी, तो मैं हुण बाकी दे दर्शन संगतां मैं बाहरों करावां, क्योंकि संगतां बेताब ने बाहर का दीदार करने वास्ते जिहड़ियां। लो जी, ये तुहानूं गुरुद्वारा साहिब के अंदर दे मंदिर असीं दिखा रहे हैं। गुरुद्वारा श्री पहली पातशाही रवि शेरवीर जी, वीज़े दे बारे तुसी जल्द तुहानूं पाकिस्तान हेरिटेज क्लब या इंडस हेरिटेज क्लब तो पूरी इन्फॉर्मेशन मिल जाएगी। आज जी सचखंड अस्थान है पिछे, हालांकि ये भाई मरदाना जी का सिटिंग प्लेस सी ते इनू सचखंड का नाम दिता गया जी।
ਆ 3D ਦੇ ਵਿੱਚ ਬਣੇ ਹੋਏ ਐਂਟਰੈਂਸ ਡਿਉੜੀਆਂ ਦੀਆਂ ਜਿਹੜੀਆਂ ਨੇ ਨਿੱਕੀਆਂ ਨਿੱਕੀਆਂ ਆਰਚਿਸ ਤੁਹਾਨੂੰ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹ ਜੀ ਰੋੜੀ ਸਾਹਿਬ ਜੀ ਕਿੰਨੀ ਪੁਰਾਣੀ ਹੈ ਇਹ? ਮੇਰਾ ਖਿਆਲ ਹੈ ਕਿ ਪ੍ਰੀ ਪਾਰਟੀਸ਼ਨ ਸੀਗੀ, ਹੁਣ ਇਹ ਨਹੀਂ ਪਤਾ ਕਿ ਕਦੋਂ ਦੀ ਹੈ। ਲਓ ਜੀ ਖੁੱਲ੍ਹੀ ਖੁੱਲ੍ਹੇ ਦਰਸ਼ਨ ਅਤੇ ਦੀਦਾਰੇ ਕਰੇ ਉਹ ਮੇਰੇ ਭੈਣ ਭਰਾ ਜਿਹੜੇ ਨਹੀਂ ਆ ਸਕਦੇ ਸਨ ਖੁਦ। ਜੀ ਬਿਲਕੁਲ ਜੀ, ਉਹ ਤਾਂ ਹੁੰਦਾ ਹੀ ਹੈ ਜੀ, ਬੰਦਾ ਮਿਸ ਤਾਂ ਕਰਦਾ ਹੀ ਹੈ। ਹਾਂ ਜੀ, ਇੱਥੋਂ ਤੁਹਾਨੂੰ ਦਰਸ਼ਨ ਕਰਾ ਦਿਆਂ ਦੀਵਾਨ ਅਸਥਾਨ ਦੇ। ਨਹੀਂ ਜੀ, ਉਸ ਤੋਂ ਬਾਅਦ ਦਾ ਮਾਡਰਨ ਆਰਕੀਟੈਕਚਰ ਬ੍ਰਿਟਿਸ਼ ਇੱਟ ਯੂਜ਼ ਹੋਈ ਹੋਈ ਹੈ ਇਹਦੇ 'ਚ। ਕੁਝ ਚੀਜ਼ਾਂ ਐਸੀਆਂ ਨੇ ਵਿੱਚ ਕਿ ਸ਼ਾਇਦ ਉਹਨਾਂ ਬਾਰੇ ਸਾਨੂੰ ਪੂਰੀ ਡਿਟੇਲ ਨਹੀਂ ਮਿਲ ਪਾਉਂਦੀ ਹੈ, ਲੇਕਿਨ ਇਹ ਵੇ ਕਿ ਇਹ ਬ੍ਰਿਟਿਸ਼ ਅੰਪਾਇਰ ਦੇ ਵਿੱਚ, ਯਾਨੀ ਕਿ ਜਦੋਂ ਬ੍ਰਿਟਿਸ਼ ਅੰਪਾਇਰ ਸ਼ੁਰੂ ਹੁੰਦਾ ਉਸ ਵੇਲੇ ਦੀ ਇਹ ਸਾਰੀ ਜਿਹੜੀ ਹੈ ਸੇਵਾ ਹੈ। ਔਰ ਮੈਂ ਕਹਾਂਗਾ ਕਿ ਪੂਰੀਆਂ ਸੰਗਤਾਂ ਦੀ ਫਰਮਾਇਸ਼ ਸੀ ਤੁਸੀਂ ਜਾ ਕੇ ਉੱਥੋਂ ਲਾਈਵ ਹੋਵੋ, ਅਤੇ ਅੱਜ ਮੈਂ ਉਸ ਜਗ੍ਹਾ ਤੋਂ ਲਾਈਵ ਹਾਂ। ਇਹ ਮੈਨੂੰ ਖੁਦ ਵੀ ਬੜੀ ਖੁਸ਼ੀ ਹੋ ਰਹੀ ਹੈ, ਚਾਰੋਂ ਪਾਸੇ ਫੁੱਲੇ ਫੁੱਲ ਖਿਲੇ ਹੋਏ ਨੇ, ਨਾਲ ਹੀ ਇੱਥੇ ਜਿਹੜਾ ਇਸ ਵੇਲੇ ਪਸ਼ੂਆਂ ਵਾਸਤੇ ਪੱਠਾ ਦੱਥਾ ਵੀ ਲਾਇਆ ਗਿਆ, ਔਰ ਇੱਥੇ ਨਾਲ ਮੰਡੀ ਵੀ ਲੱਗਦੀ ਹੈ, ਅਮਰੂਦਾਂ ਦੇ ਬਾਗ ਵੀ ਨੇ ਅੰਦਰ ਹੀ। ਜਿਹੜੀ ਗੱਲ ਮੈਂ ਬਾਹਰ ਜਾ ਕੇ ਸੰਗਤਾਂ ਨੂੰ ਮੈਂ ਦੱਸ ਕੇ ਆਇਆ ਸੀ ਕਿ ਤੁਸੀਂ ਦੇਖੋ ਇਹ ਅਮਰੂਦਾਂ ਦੇ ਬਾਗ ਲੱਗੇ ਹੋਏ ਨੇ, ਗੁਰਦੁਆਰਾ ਸਾਹਿਬ ਆਪਣੇ ਖਰਚੇ ਕਿਸ ਤਰ੍ਹਾਂ ਪੂਰੇ ਕਰਦਾ ਸੀ ਆਪਣਾ ਗੁਰੂ ਘਰ। ਇਹ ਉਹ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਬਾਰੇ ਦੇ ਵਿੱਚ ਮੈਂ ਗੁਰਦੁਆਰਾ ਸ੍ਰੀ ਰੋੜੀ ਸਾਹਿਬ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਜਿੱਥੇ ਬਾਬਾ ਗੁਰੂ ਨਾਨਕ ਸਾਹਿਬ ਆਪਣੀ ਪਹਿਲੀ ਉਦਾਸੀ ਦੇ ਵਿੱਚ ਆਏ ਸੀ। ਹਰ ਗੁਰੂ ਸਿੱਖ ਦੀ ਤਮੰਨਾ ਹੈ ਕਿ ਮੈਂ ਇਸ ਸਥਾਨ 'ਤੇ ਆਵਾਂ, ਅਤੇ ਜੋ ਲੋਕ ਨਹੀਂ ਆ ਸਕਦੇ ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰਿਆਂ ਵਾਸਤੇ ਮੈਂ ਇਹ ਵੀਡੀਓ ਕੀਤੀ। ਹਾਂਜੀ ਬਹੁਤ ਹੀ ਵਧੀਆ ਨਜ਼ਾਰਾ ਹੈ ਜੀ ਜਗ੍ਹਾ ਦਾ, ਦੇਖਣ ਯੋਗ ਹੈ ਜੀ। ਆਰਕੀਟੈਕਚਰ ਇਹਦਾ ਬਹੁਤ ਜ਼ਬਰਦਸਤ ਹੈ। ਖੁੱਲ੍ਹੇ ਖੇਤ ਚਾਰੋਂ ਪਾਸੇ, ਔਰ ਫਿਰ ਇਹ ਬਿਊਟੀਫੁੱਲ ਮੰਜ਼ਰ ਇਹ ਤੁਹਾਨੂੰ ਕਿਤੇ ਹੀ ਮਿਲੇਗਾ ਦੇਖਣ 'ਚ, ਜਾਂ ਤਾਂ ਤੁਹਾਨੂੰ ਪਹਿਲੀ ਪਾਤਸ਼ਾਹੀ ਕਰਤਾਰਪੁਰ ਵੀ ਕੋਸ਼ਿਸ਼ ਕਰਾਂਗਾ ਅੱਜ ਮੈਂ ਦੁਬਾਰਾ ਲੈ ਚੱਲਾਂ। ਔਰ ਹਾਂਜੀ ਜ਼ਰੂਰ ਮੈਂ ਜੁੱਤੀ ਪਾ ਲੂੰਗਾ। ਆ ਜੀ ਤੁਸੀਂ ਖੁੱਲ੍ਹੇ ਦਰਸ਼ਨ ਕਰੋ ਜੀ ਵੀਰ ਜੀ, ਸਾਰੇ ਭੈਣ ਭਰਾ ਸਭ ਸੰਗਤਾਂ ਜਿਹੜੀਆਂ ਨੇ ਉਹ ਪੂਰੇ ਵਰਲਡ 'ਚ ਬੈਠੀਆਂ ਹੋਈਆਂ, ਆਓ ਤੁਹਾਨੂੰ ਜਿਹੜਾ ਇਹ ਪੌਣਾ ਔਰ ਗੁਰੂ ਘਰ ਦਾ ਖੂਹ ਉਹਦੇ ਦਰਸ਼ਨ ਕਰਾਈਏ ਜੀ। ਇਹ ਗੁਰੂ ਘਰ ਦਾ ਬਣਿਆ ਹੋਇਆ ਹਿਸਟੋਰਿਕ ਖੂਹ ਹੈ, ਓਰੀਜਨਲ ਉਹ ਦੇਖ ਲਓ ਤੁਸੀਂ, ਵਿੱਚ ਫੱਟੀਆਂ ਵੀ ਲੱਗੀਆਂ ਹੋਈਆਂ, ਸਾਰਾ ਕੁਛ ਹੈ। ਤਕਰੀਬਨ ਖੂਹ ਜਿਹੜਾ ਉਹ ਸੁੱਕਿਆ ਹੋਇਆ ਜੀ, ਠੀਕ ਹੈ ਜੀ, ਇਹ ਚਾਲੂ ਨਹੀਂ ਹੈ ਉੱਦਾਂ, ਅਤੇ ਇੱਥੇ ਬਹੁਤ ਅੱਛੇ ਪ੍ਰਬੰਧ ਹੈ ਹਰ ਚੀਜ਼ ਦਾ। ਆਹ ਨਲਕਾ ਤੁਸੀਂ ਦੇਖ ਸਕਦੇ ਹੋ, ਮੋਟਰਾਂ ਲੱਗੀਆਂ ਹੋਈਆਂ ਨੇ,
ਜਦੋਂ ਸਰੋਵਰ ਸਾਹਿਬ ਨੂੰ ਵੀ ਭਰਿਆ ਜਾਂਦਾ ਹੈ, ਜਦੋਂ ਸੰਗਤਾਂ ਆਉਂਦੀਆਂ ਨੇ ਪਾਕਿਸਤਾਨ 'ਤੇ। ਆਹ ਬੇਰੀ ਵੀ ਲੱਗੀ ਹੋਈ ਹੈ ਜੀ, ਬੇਰੀ ਦੇ ਨਿੱਕੇ ਨਿੱਕੇ ਬੇਰ ਵੀ ਪਏ ਹੈ, ਆਹ ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹ ਹੈ ਜੀ ਪੌਣਾ, ਇਹ ਫੀਮੇਲ ਬਾਥ ਵਾਸਤੇ ਜਿਹੜਾ ਇਹ ਪੌਣਾ ਨੂੰ ਦੱਸਿਆ ਜਾਂਦਾ ਹੈ। ਕੰਪਲੀਟ ਮੁਕੰਮਲ ਪਰਦੇ ਦਾ ਇੰਤਜ਼ਾਮ ਹੈ। ਅੱਛਾ, ਇਹਦੇ ਤਕਰੀਬਨ ਚਾਰ ਪਾਸੇ ਤੁਸੀਂ ਦੇਖੋ ਅਤੇ 3D ਡਾਇਮੈਂਸ਼ਨਸ ਵਿੱਚ ਇੱਟਾਂ ਦੇ ਨਾਲ ਲਿਖੀਆਂ ਹੋਈਆਂ ਇਬਾਰਤਾਂ ਨੇ, ਸ਼ਬਦ ਨੇ। ਆਹ ਦੇਖੋ ਤੁਸੀਂ, ਸਰੋਂ ਲੱਗੀ ਹੋਈ ਹੈ, ਲਿੰਬੂ ਲੱਗੇ ਹੋਏ ਹੈ, ਉਹ ਅੱਗੇ ਮਾਲਟਿਆਂ ਦੇ ਬੂਟੇ ਲੱਗੇ ਹੈ। ਆਹ ਦੇਖ ਸਕਦੇ ਹੋ ਜੀ ਤੁਸੀਂ, 3D ਡਾਇਮੈਂਸ਼ਨ ਦੀ ਜਿਹੜੀ ਗੱਲ ਕਰ ਰਿਹਾ ਸੀ। ਮੌਸਮ ਜੀ ਖਰਾਬ ਹੋ ਗਿਆ, ਬਾਰਿਸ਼ ਹੋ ਗਈ, ਇਸ ਕਾਰਨ ਜਿਹੜਾ ਜੀ ਹੈ ਜੀ ਬਿਲਕੁਲ ਪਹੁੰਚ ਗਿਆ ਜੀ ਮੈਂ ਸਰੋਵਰ ਸਾਹਿਬ 'ਤੇ। ਔਰ ਇਹ ਵਾਟਰ ਟੈਂਕ ਨੇ, ਇਹਨਾਂ ਨਾਲ ਸੋਰੀ ਪੰਪਸ ਨੇ ਜਿਨ੍ਹਾਂ ਨਾਲ ਭਰਿਆ ਜਾਂਦਾ ਹੈ ਸਰੋਵਰ ਸਾਹਿਬ ਨੂੰ। ਠੀਕ ਹੈ ਜੀ, ਇਸੇ ਤਰ੍ਹਾਂ ਚਾਰੋਂ ਪਾਸੇ ਬਣੇ ਹੋਏ ਹੈ ਜੀ। ਉਹ ਦੇਖ ਲਓ ਤੁਸੀਂ, ਇਸ ਪਾਸੇ ਵੀ ਹੈ। ਜੀ ਚੰਗੀ ਵੱਡੀ ਜ਼ਮੀਨ ਹੈ ਜੀ ਇਸ ਗੁਰਦੁਆਰਾ ਸਾਹਿਬ ਦੇ ਨਾਮ ਦੇ ਉੱਤੇ ਜੀ। ਇੰਨੀ ਵੱਡੀ ਜ਼ਮੀਨ ਹੈ ਜੀ, ਅਗਰ ਇੱਥੇ ਸੀਜ਼ਨ ਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ, ਮੇਰਾ ਖਿਆਲ ਹੈ ਕਿ ਮੁਰੱਬਾ ਇੱਕ ਲੈਣ 'ਤੇ ਪੂਰੀ ਹੈ ਜੀ ਇਹਦੀ, ਇਹਦੀ ਚਾਰ ਪਾਸੇ ਜਿਹੜੀ ਫਿਰੀ ਹੋਈ ਹੈ ਵੇਲ, ਉਸ ਤੋਂ ਇਲਾਵਾ ਵੀ ਜ਼ਮੀਨ ਹੈਗੀ ਹੈ ਜੀ, ਬਹੁਤ ਜ਼ਿਆਦਾ ਜੀ ਇਹਦੀ ਜ਼ਮੀਨ। ਹਾਂਜੀ ਜੀ, ਉਮੀਦ ਕਰਦਾ ਹਾਂ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਦੀ ਇਹ ਜਿਹੜੀ ਯਾਤਰਾ ਹੈ, ਤਾਂ ਭਾਈ ਜਗਜੀਤ ਸਿੰਘ ਜੀ ਮਲੇਸ਼ੀਆ ਵਾਲਿਆਂ ਦੀ ਸੀ, ਲੇਕਿਨ ਨਾਲ ਨਾਲ ਪੂਰੀ ਸੰਗਤ ਨੇ ਇਹਦੇ ਦਰਸ਼ਨ ਦੀਦਾਰੇ ਕੀਤੇ ਹੋਣਗੇ। ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਬਾਬਾ ਗੁਰੂ ਨਾਨਕ ਸਾਹਿਬ ਆਪਣੀ ਪਹਿਲੀ ਉਦਾਸੀ ਦੇ ਵਿੱਚ ਇਸ ਅਸਥਾਨ 'ਤੇ, ਪਵਨ ਅਸਥਾਨ 'ਤੇ ਆ ਕੇ ਬੈਠੇ ਸੀ। ਇੱਥੇ ਉਸ ਵੇਲੇ ਰੋੜੀ ਰੋਡ ਹੁੰਦੇ ਸਨ, ਥੱਲੇ ਰੋਡ ਦੇ ਉੱਤੇ ਅੱਕ ਦੇ ਪੱਤੇ ਰੱਖ ਕੇ ਅਤੇ ਉਹਨਾਂ ਦੇ ਉੱਤੇ ਬੈਠ ਕੇ ਗਿਆਨ ਧਿਆਨ ਕੀਤਾ। ਰੱਬ ਦੀ ਜ਼ਾਤ ਦੀ ਖਾਤਰ, ਇੱਕ ਓਨਕਾਰ ਦੀ ਪ੍ਰਚਾਰ ਦੀ ਖਾਤਰ ਇੱਥੇ ਬੈਠੇ ਰਹੇ। ਔਰ ਮੈਂ ਕਹਾਂਗਾ ਕਿ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ ਕਿ ਮੈਂ ਅੱਜ ਤੁਹਾਨੂੰ ਇਸ ਜਗ੍ਹਾ ਦੇ ਦਰਸ਼ਨ ਕਰਵਾ ਰਿਹਾ। ਪਲੀਜ਼ ਫਿਰ ਇੱਕ ਵਾਰੀ ਰਿਕੁਐਸਟ ਕਰਾਂਗਾ, ਬਹੁਤ ਹੰਬਲੀ ਰਿਕੁਐਸਟ ਹੈ ਕਿ ਵੀਡੀਓ ਨੂੰ ਡਾਇਰੈਕਟ ਪੋਸਟ ਕਰੋ ਤੁਸੀਂ, ਡਾਊਨਲੋਡ ਕਰਕੇ ਜਿਹੜਾ ਉਹ ਨਾ ਕਰੋ ਪਲੀਜ਼। ਡਾਊਨਲੋਡ ਕਰਕੇ ਤਾਂ ਫਿਰ ਉਹਨੂੰ ਨਾ ਕਰੋ, ਡਾਇਰੈਕਟਲੀ ਪੇਜ ਤੋਂ ਕਰੋ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਸਾਡੇ ਕੋਲ ਕਿੰਨਾ ਰਿਚ ਵਿਰਸਾ ਪਿਆ ਹੋਇਆ। ਔਰ ਤੁਹਾਨੂੰ ਦਿਖਾਉਣਾ ਵਾ ਸਰੋਂ, ਪੰਜਾਬੀਆਂ ਦੀ ਜਾਨ, ਨਾਲ ਨਾਲ ਆਹ ਦੇਖ ਲਓ ਤੁਸੀਂ ਕਿ ਲੰਗਰ ਛਕਾਉਣ ਵਾਸਤੇ ਆ ਸਰੋਂ ਵੀ ਲਾਈ ਹੋਈ ਹੈ। ਔਰ ਇਹ ਲੰਗਰ ਦੇ ਵਿੱਚ ਅਮਰੂਦ ਵੀ ਹੁੰਦੇ ਨੇ, ਇਹ ਪੱਕੇ ਹੋਏ ਅਮਰੂਦ, ਇਹਦੇ 'ਤੇ ਸੀਜ਼ਨ ਨਹੀਂ ਹੈ। ਠੀਕ ਹੈ ਜੀ, ਉਹ ਇੱਕ ਦੋ ਦਾਣੇ ਨਜ਼ਰ ਆ ਰਹੇ ਨੇ, ਫਿਰ ਬੇਰੀ ਵੀ ਲੱਗੀ ਹੋਈ ਹੈ। ਰਵੀ ਸ਼ੇਰ ਸਿੰਘ ਜੀ, ਆਈ ਐਮ ਮੁਸਲਿਮ ਔਰ ਆਈ ਵੇਅਰ ਦਾ ਕੈਪ, ਟੋਪੀ ਪਾਈ ਹੋਈ ਹੈ, ਹੋਰ ਕੁਛ? ਲਓ ਜੀ, ਮੈਂ ਇੱਥੋਂ ਹੀ ਸੰਗਤਾਂ ਤੋਂ ਇਜਾਜ਼ਤ ਚਾਹਾਂਗਾ, ਇਹ ਸਾਰਾ ਤੁਹਾਨੂੰ ਦਰਸ਼ਨ ਵੀ ਕਰਵਾ ਦਿੱਤੇ ਹੈ ਜੀ। ਜੀ ਏਮਨਾਬਾਦ, ਜੀ ਏਮਨਾਬਾਦ ਪੰਜਾਬ ਦੇ ਵਿੱਚ ਹੀ ਹੈ ਜੀ। ਥੈਂਕ ਯੂ ਵੀਰ ਜੀ। ਬਹੁਤ ਉੱਚੀ ਬਿਲਡਿੰਗ ਹੈ ਜੀ ਇਹਦੀ।
ਇਹਦੀਆਂ ਜੀ ਇੱਕ ਦੋ ਤਿੰਨ ਚਾਰ ਮੰਜ਼ਿਲਾਂ ਹੈ ਜੀ, ਪੰਜਵੀਂ ਦੇ ਉੱਤੇ ਉਹ ਗੁੰਬਦ ਬਣੇ ਹੋਏ ਆ ਜਾ ਕੇ। ਆ ਇੱਕ ਤਾਂ ਫਲੋਰ ਹੈ ਨਜ਼ਰ ਆਉਂਦਾ, ਫਿਰ ਉਹ ਦੂਜਾ, ਫਿਰ ਉਹ ਤੀਜਾ, ਉਹ ਉੱਤੇ ਚੌਥਾ ਜਾ ਕੇ। ਆ ਜੀ ਦਰਸ਼ਨੀ ਡਿਉੜੀ, ਥੈਂਕ ਯੂ ਜੀ। ਲਓ ਜੀ ਦੂਰ ਤੋਂ ਥੋੜ੍ਹੇ ਨੇ ਦਰਸ਼ਨ ਕਰ ਲੈਣ ਸੰਗਤਾਂ। ਵਰਲਡ ਮੋਸਟ ਡਿਫਰੈਂਟ ਆਰਕੀਟੈਕਚਰ ਆਫ ਦੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਰੋੜੀ ਸਾਹਿਬ, ਇਮਨਾਬਾਦ, ਪੰਜਾਬ, ਪਾਕਿਸਤਾਨ। ਦਰਸ਼ਨ ਕਰੋ ਅਤੇ ਆਪਣੇ ਭੈਣਾਂ ਭਰਾਵਾਂ ਨੂੰ, ਵੀਰਾਂ ਨੂੰ ਇਹ ਪੋਸਟ ਜਿਹੜੀ ਹੈ, ਮੈਂ ਕਹਾਂਗਾ ਕਿ ਇੱਕ ਤੁਸੀਂ ਇਹੀ ਸਮਝ ਲਓ ਕਿ ਜਿਹੜਾ ਕਿ ਇੱਕ ਤੋਹਫੇ ਦੇ ਤੌਰ 'ਤੇ, ਜਿਹੜਾ ਇੱਕ ਗਿਫਟ ਦੇ ਤੌਰ 'ਤੇ ਆਪਣੇ ਭੈਣ ਭਰਾਵਾਂ ਦੇ ਨਾਲ ਲਾਜ਼ਮੀ ਸ਼ੇਅਰ ਕਰਿਓ। ਜੀ ਬਿਲਕੁਲ ਜੀ, ਰਜਿੰਦਰ ਕੌਰ ਸਿਸਟਰ ਜੀ, ਤੁਸੀਂ ਆਓ। ਜਦੋਂ ਸਾਰੀਆਂ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ ਮੇਰੀ ਤਰਫੋਂ ਤੁਹਾਨੂੰ ਬਹੁਤ ਬਹੁਤ ਜਿਹੜੀ ਹੈ ਵੈਲਕਮ ਹੈ, ਮੈਂ ਤੁਹਾਨੂੰ ਜੀਆਂ ਨੂੰ ਕਹਿੰਦਾ। ਔਰ ਤੁਸੀਂ ਜਦੋਂ ਤੁਹਾਡਾ ਦਿਲ ਕਰੇ ਉਸ ਵੇਲੇ ਤੁਸੀਂ ਆਓ। ਸਿਰਫ ਮੈਨੂੰ ਇਹ ਵੇ ਕਿ ਮੈਨੂੰ ਤੁਸੀਂ ਥੋੜ੍ਹਾ ਜਿਹਾ ਇਨਫੋਰਮ ਕਰ ਦਿਓ ਆਉਣ ਤੋਂ ਪਹਿਲੇ। ਅਗਰ ਮੇਰੇ ਕੋਲ ਟਾਈਮ ਹੋਏਗਾ ਮੈਂ ਤੁਹਾਡੇ ਨਾਲ ਟੁਰ ਪਾਵਾਂਗਾ, ਫਿਰ ਅਗਰ ਟਾਈਮ ਨਹੀਂ ਹੋਏਗਾ ਤਾਂ ਫਿਰ ਮੇਰੇ ਲਈ ਬਹੁਤ ਔਖਾ ਹੋ ਜਾਏਗਾ। ਉਮੀਦ ਕਰਦਾ ਹਾਂ ਕਿ ਅੱਜ ਦੀ ਮੇਰੀ ਇਹ ਜਿਹੜੀ ਤੁਹਾਨੂੰ ਦਿਖਾਉਣਾ, ਰੱਬ ਸੋਹਣਾ ਕਬੂਲ ਕਰੇ। ਉਹ ਸਾਰੀਆਂ ਸੰਗਤਾਂ ਰਲ ਕੇ ਬਸ ਮੇਰੀ ਸਿਹਤ ਤੰਦਰੁਸਤੀ ਦੀ ਦੁਆ ਕਰਿਆ ਕਰੋ, ਤਾਂ ਕਿ ਮਿਹਨਤ ਸਿਹਤ ਤੰਦਰੁਸਤੀ ਹੋਏਗੀ ਅਤੇ ਮੈਂ ਫਿਰ ਤੁਹਾਨੂੰ ਇਹ ਸਾਰਾ ਕੁਝ ਦਿਖਾ ਪਾਵਾਂਗਾ। ਬਾਕੀ ਫਿਰ ਕਹਾਂਗਾ ਕਿ ਬੋਲਣ ਚਾਲਣ ਦੇ ਵਿੱਚ ਕੋਈ ਭੁੱਲ ਚੁੱਕ ਹੋ ਜਾਵੇ ਤਾਂ ਮੈਂ ਸਾਰਿਆਂ ਤੋਂ ਪੇਸ਼ਗੀ ਜਿਹੜੀ ਹੈ ਉਹ ਪਹਿਲੇ ਮਾਫੀ ਚਾਹੁੰਦਾ ਹਾਂ। ਠੀਕ ਹੈ ਜੀ, ਅਤੇ ਰੱਬ ਰਾਖਾ, ਤੁਸੀਂ ਕਰੋ ਇਹ ਲਾਸਟ ਦੀਦਾਰ ਔਰ ਮੈਂ ਉਸ ਤੋਂ ਬਾਅਦ ਕਰਾਂਗਾ ਵੀਡੀਓ ਵਾਇੰਡ ਆਫ ਜੀ। ਰੱਬ ਰੱਖਾ ਜੀ।